ਹੋ ਸਕਦਾ ਹੁਣ 2 ਮਿੰਟ ਬਾਅਦ ਹੋਣਾ ਹੋਵੇ ਤੇਰੇ ਨਾਲ ਪ੍ਰੈਂਕ। ਹੁਣ ਚੱਲਿਆ ਨਾਨਕ ਸਰ ਤੇ ਬਸ 2 ਮਿੰਟ ਰੁਕ ਗਏ ਸੀ। ਆਹ ਚੱਕ ਵੀ ਏਕਮ ਇਹ ਆਹ ਲੈ ਆਪ ਕੇ ਤਾਂ ਦੱਸਿਆ ਹੀ ਨਹੀਂ ਸੀਗਾ ਕਿਹਦਾ ਕਿਹੜਾ ਪਾਸਾ ਦੱਸਿਆ ਇਦਾਂ ਇਹ ਜਵਾਕ ਜੇ ਨਾਲ ਨਾ ਜਿਹਦੇ ਕੇ ਸਵਾਦ ਜਿਹਾ ਹੁੰਦਾ ਜ਼ਿੰਦਗੀ ਦਾ। ਪ੍ਰੈਂਕ ਪ੍ਰੂਫ ਤਾਂ ਨਹੀਂ ਕਰਨਾ ਮੇਰਾ, ਸਿੱਧੀ ਗੱਲ ਦੱਸ ਦੇ। ਨਹੀਂ ਨਹੀਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਆਪਣੀ ਨਵੀਂ ਵੀਡੀਓ ਦੇ ਵਿੱਚ। ਅਤੇ ਬਾਈ ਅੱਜ ਆਪਾਂ ਆਏ ਸੀਗੇ ਨਾਨਕ ਸਰ ਮੱਥਾ ਟੇਕਣ, ਅਤੇ ਬਸ ਅਸੀਂ ਰਾਸਤੇ 'ਚ ਦੇਖਿਆ ਮੋਟਰ ਚੱਲ ਰਹੀ ਸੀਗੀ, ਅਸੀਂ ਸੋਚਿਆ ਪਾਣੀ ਪੂਣੀ ਪੀ ਲਈਏ, ਹੈ ਨਾ, ਮੋਟਰ ਚੱਲ ਰਹੀ ਆ ਅਤੇ ਬਾਕੀ ਤੁਸੀਂ ਨੇਚਰ ਨੂੰ ਇੰਜੋਏ ਕਰੋ। ਬਾਈ ਦੇਖੋ ਯਾਰ ਕਿੰਨਾ ਸੋਹਣਾ ਲੱਗ ਰਿਹਾ, ਆਸੇ ਪਾਸੇ ਖੇਤ ਨੇ, ਹੈ ਨਾ, ਉਹ ਆਪਣਾ ਸਪਲੈਂਡਰ ਖੜ੍ਹਾ, ਸਪਲੈਂਡਰ 'ਤੇ ਆਪਾਂ ਆਏ ਸੀਗੇ। ਪਹਿਲਾਂ ਆਪਾਂ ਗਏ ਸੀ ਗੁਰੂ ਸਰ ਨਹੀਂ ਨਹੀਂ ਬੋੜ ਸਾਹਿਬ, ਬੋੜ ਸਾਹਿਬ ਗੁਰਦੁਆਰੇ ਦਾ ਨਾਮ ਆ, ਆਪਾਂ ਪਹਿਲਾਂ ਉੱਥੇ ਜਾ ਕੇ ਆਏ ਹਾਂ, ਮੱਥਾ ਟੇਕ ਕੇ ਆਏ ਹਾਂ। ਅਤੇ ਆਪਾਂ ਹੁਣ ਚੱਲਿਆ ਨਾਨਕ ਸਰ, ਅਤੇ ਬਸ 2 ਮਿੰਟ ਹੋ ਗਏ ਸੀਗੇ। ਬਾਕੀ ਦੇਖੋ ਯਾਰ ਕਿੰਨਾ ਸੋਹਣਾ ਲੱਗ ਰਿਹਾ ਨਾ, ਮੇਰਾ ਦਿਲ ਹੀ ਨਹੀਂ ਕਰ ਰਿਹਾ ਇੱਥੋਂ ਜਾਣ ਦਾ। ਅਤੇ ਚੈੱਕ ਕਰੋ ਦੇਖੋ ਯਾਰ ਕਿੰਨਾ ਵਧੀਆ ਲੱਗ ਰਿਹਾ ਸਾਰਾ ਕੁਝ, ਹੈ ਨਾ, ਪਾਣੀ ਐਂ ਜਾ ਰਿਹਾ ਇੱਥੋਂ ਦੀਆਂ ਖੇਤਾਂ ਨੂੰ ਲੱਗ ਰਿਹਾ, ਮਾਹੌਲ ਹੀ ਬਹੁਤ ਸੋਹਣਾ ਯਾਰ। ਉੱਤੇ ਦੇਖੋ ਪਿੱਪਲ ਦਾ ਦਰਖਤ ਆ, ਅਤੇ ਖੜਾ ਖੰਡਾ ਪਾਣੀ ਆ। ਹਾਂ ਵੀ ਏਕਮ ਚੱਲੀਏ, ਏਕਮ ਚਲਾ ਸਪਲੈਂਡਰ, ਚਲਾ ਰਹੇਗਾ, ਚੱਲ ਰਹੇ ਦੇ ਫਿਰ, ਚਲਾ ਫੜ ਫਿਰ ਕੈਮਰਾ, ਮੈਂ ਚਲਾਉਂਦਾ, ਚੱਲੀਏ। ਰੀਲ ਕੱਟੋਂਗੇ ਫਿਰ ਤਾਂ ਮੈਂ ਘੈਂਟ ਕੀ ਬਣਾਉਂਦਾ। ਬੰਦ ਕਰਤੇ ਹੁਣ ਤੂੰ, ਕੀ ਹਾਲ ਆ ਵੀਰੇ? ਠੀਕ ਆ, ਵਾਹਿਗੁਰੂ ਵਾਹਿਗੁਰੂ, ਕਿਵੇਂ ਵੀਰੇ? ਠੀਕ ਆ ਬਾਈ, ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਵਧੀਆ ਗੱਲ ਆ, ਵਧੀਆ ਗੱਲ ਆ, ਵਾਹਿਗੁਰੂ। ਚਲੋ ਬਾਈ ਅੰਦਰ ਚੱਲ ਕੇ ਮੱਥਾ ਟੇਕਦੇ ਆ। ਵਾਹਿਗੁਰੂ, ਹੁਣ ਮੱਥਾ ਟੇਕ ਲਿਆ ਹੋਇਆ, ਹੁਣ ਚੱਲਦੇ ਆ ਘਰੇ। ਅਜੇ ਮੂੰਹ ਦਿਖਾਓ ਇੱਧਰ ਨੂੰ ਬੁੱਟਰ ਜੀ, ਆਏ ਹਾਏ ਹਾਏ, ਕਿਆ ਨੂਰ ਹੈ ਚਿਹਰੇ ਤੇ। ਤੇ ਬਾਈ ਬੁੱਟਰ ਵੀਰਾ ਆ ਗਿਆ ਹੈ ਬੰਬੇ ਤੋਂ, ਆਲਵੇਜ਼ ਰਹਿੰਦਾ ਵਾ। ਆ ਦੇਖੋ ਬਾਈ ਯਮਾ ਫਾਈਨਲੀ ਆਪਾਂ ਲੈ ਲਿਆ, ਹੁਣ ਕੋਈ ਪ੍ਰੈਂਕ ਨਹੀਂ ਬਾਈ। ਮੈਂ ਕੁਛ ਹੋਰ ਕਹਿਣ ਲੱਗਿਆ ਸੀ ਪਹਿਲਾਂ ਵੀ ਜਦੋਂ ਜ਼ਿਆਦਾ ਫਾਸਟ ਹੋ ਜਾਂਦਾ ਉਦੋਂ ਜਗ ਦੀਆਂ ਲੈਟ ਲੱਗ ਰਿਹਾ, ਜਦੋਂ ਜ਼ਿਆਦਾ ਫਾਸਟ ਹੋ ਜਾਂਦਾ ਨਾ, ਉਹ ਤੇਜ਼ ਆ, ਦੇਖ ਕੁਲਫੀਆਂ ਖਾਈ ਜਾਂਦਾ ਦੇਖ ਲਾ। ਤੇ ਮੇਰੀ ਗੱਲ ਸੁਣ ਪੁੱਤਰ ਜੀ, ਇਹ ਆਪਾਂ ਲੈ ਲਿਆ ਨਹੀਂ, ਥੋੜੇ ਜਾਣ ਤੋਂ ਬਾਅਦ, ਸਾਰਿਆਂ ਨੂੰ ਚਲਾ ਕੇ
ਬਾਈ ਬੁੱਟਰ ਯਾਰ ਬਹੁਤ ਰੌਣਕ ਹੀ ਹੁੰਦਾ ਯਾਰ, ਮੈਨੂੰ ਤਾਂ ਹੁਣ ਪਤਾ ਲੱਗਿਆ ਬਹੁਤ ਟਾਈਮ ਤੋਂ ਯਾਰ ਸੱਚੀ ਜ਼ਿੰਦਗੀ 'ਚ ਨਾ ਰੌਣਕ ਨਹੀਂ ਸੀਗੀ, ਇਹ ਗਿਆ ਹੋਇਆ ਸੀਗਾ ਬੰਬੇ, ਹੁਣ ਆਇਆ ਨਾ ਹੱਸੀਆਂ ਖੇਡੀਆਂ ਜੀ ਵਾਹਵਾ ਕਰ ਰਿਹਾ ਵਾ ਬਾਈ, ਵਧੀਆ ਲੱਗ ਰਿਹਾ ਯਾਰ ਬਹੁਤ। ਅਤੇ ਆਪਣਾ ਬਾਈ ਤੁਸੀਂ ਜਾਮਾ ਦੇਖੋ ਫਾਈਨਲੀ ਆਪਾਂ ਲੈ ਲਿਆ ਇਹ, ਅਤੇ ਬਾਕੀ ਬਾਈ ਬੁੱਟਰ ਜੀ ਆਪਣੇ ਗਾਣੇ ਦੀ ਡੇਟ ਦੱਸ ਦਿਓ ਤੁਹਾਨੂੰ ਵੀਰੇ, ਗਾਣੇ ਦੀ ਆਪਣੀ ਡੇਟ ਹੈਗੀ ਆ ਪਤਾ ਤੁਹਾਨੂੰ? ਹਾਂਜੀ ਵੀਰੇ, ਲੈ ਯਾਰ ਮੈਨੂੰ ਨਹੀਂ ਪਤਾ ਹੋਊ, ਹੋਰ ਕਿਹਨੂੰ ਪਤਾ ਹੋਊਗਾ, ਗਾਣੇ ਦੀ ਆਪਣੀ ਡੇਟ ਹੈਗੀ ਆ 1 ਅਗਸਤ। ਹਾਂ ਹੁਣ ਜੁਲਾਈ ਆ, ਮੈਂ ਗਲਤੀ ਨਾ ਹੋਰ ਮੈਂ ਜੁਲਾਈ ਕਿਹਾ, ਜੁਲਾਈ ਤਾਂ ਲੰਘੀ ਆ ਬਾਈ, ਤਾਂ 2-3 ਦਿਨ ਰਹਿ ਗਏ ਆ ਵੀਰੇ। 1 ਅਗਸਤ ਨੂੰ ਆਪਣਾ ਗਾਣਾ ਆਉਣਾ ਵਾ, ਤੁਹਾਡਾ ਪਿਆਰ ਆਪਾਂ ਨੂੰ ਪਤਾ ਕਿੰਨਾ ਜ਼ਿਆਦਾ ਹੈਗਾ ਨਾ, ਪਰ ਜਦੋਂ ਵੀ ਗਾਣਾ ਆ ਗਿਆ ਸਾਰੇ ਭਰਾਵਾਂ ਨੇ ਰੀਲਾਂ ਬਣਾਉਣੀਆਂ ਵਾ, ਅਤੇ ਰੀਲਾਂ ਬਣਾ ਕੇ ਮੇਨ ਗੱਲ ਆ ਸ਼ੇਅਰ ਕਰਨੀਆਂ ਸਾਰੀ ਟੀਮ ਨੂੰ, ਅਤੇ ਸਾਰਿਆਂ ਨੇ ਟੀਮ ਜਿਹੜੀ ਆ ਉਹ ਬੈਕ ਮੈਂਸ਼ਨ ਕਰੂਗੀ ਤੁਹਾਡੀਆਂ ਸਾਰੀਆਂ। ਹਾਂ ਮਤਲਬ ਸਾਨੂੰ ਟੈਗ ਕਰ ਦਿਓ, ਸਾਨੂੰ ਪਤਾ ਲੱਗ ਜੇ ਹਨਾ ਵੀ ਸਟੋਰੀ ਤੁਸੀਂ ਮਤਲਬ ਰੀਲ ਪਾਈ ਹੋਈ ਆ ਗਾਣੇ 'ਤੇ, ਆਪਾਂ ਉਹ ਆਪਣੀਆਂ ਸਟੋਰੀਆਂ 'ਤੇ ਸ਼ੇਅਰ ਕਰਾਂਗੇ। ਮੇਨ ਗੱਲ ਐਂ ਆ ਪਤਾ ਲੱਗ ਜਾਵੇ, ਕਿਉਂਕਿ ਇਹਦਾ ਪਹਿਲਾ ਗਾਣਾ ਵਾ, ਬਹੁਤ ਬਹੁਤ ਹੀ ਬਹੁਤ ਧੱਕਾਸ਼ਾਹੀ ਕਰਕੇ ਕਰਵਾਇਆ, ਮਤਲਬ ਮੈਨੂੰ ਹੋ ਗਏ, ਇੱਕ ਇਹਨੂੰ ਹੋ ਗਿਆ, ਇੱਕ ਮੈਨੂੰ ਹੋ ਗਿਆ, ਮੈਨੂੰ ਵੀ ਐਂ ਸੀਗਾ ਗਾਣਾ ਆਵੇ ਇਹਦਾ, ਅਤੇ ਕਹਿਣੂ ਵੀ ਸੀਗਾ ਕਿ ਗਾਣਾ ਮੈਂ ਕਰਾਂ, ਪਰ ਉਹ ਕੁਝ ਕਾਰਨ ਕਰਕੇ ਹੋ ਹੀ ਨਹੀਂ ਰਿਹਾ। ਅੜਚਣਾ ਆ ਰਹੀਆਂ ਸੀ ਕੋਈ ਨਾ ਕੋਈ, ਜ਼ਿਆਦਾ ਆ ਰਹੀਆਂ ਸੀਗੀਆਂ, ਅਤੇ ਬਾਕੀ ਫਾਈਨਲੀ ਰੱਬ ਨੇ ਸਾਥ ਦਿੱਤਾ, ਹੁਣ ਬਾਈ ਕਰ ਰਹੇ ਹਾਂ ਬਸ ਆਪਾਂ ਤਿਆਰੀ ਸ਼ਿਆਰੀ, ਠੀਕ ਆ ਫੁੱਲ ਹੁੰਦੀ ਹੋ ਗਈ ਆ ਬਾਈ, ਮਿਊਜ਼ਿਕ ਵਾਲਾ ਕੰਮ ਸਟਾਰਟ ਕਰਨ ਦੀ ਆਪਾਂ ਤਿਆਰੀ ਸਟਾਰਟ ਕਰਤੀ ਆ। ਭਰਾ ਜਿਹੜੇ ਇੰਨੇ ਪਿਆਰ ਕਰਦੇ ਹੁਣ, ਆਪਰੇ ਤੂੰ ਇੰਡਸਟਰੀ 'ਚ ਤਾਂ ਆ ਗਿਆ ਵਾ, ਓ ਅੱਛਾ ਜੀ ਤੂੰ ਆ ਗਿਆ, ਓ ਮਾਈ ਗੋਡ, ਦੇਖ ਰਿਹਾ ਨਾ ਜਿਹੜਾ ਬੰਦਾ ਦੇਖ ਰਿਹਾ ਜਾਂ ਆ ਦੇਖ ਰਹੀ ਆ, ਇਹਨੇ ਲਾਈਕ ਕਰਨਾ ਤੇ ਇਹਨੇ ਸ਼ੇਅਰ ਕਰਨਾ, ਏ WhatsApp ਸ਼ੇਅਰ ਗਰੁੱਪ, WhatsApp ਸਟੇਟਸ ਗਰੁੱਪਾਂ ਗਰਾਪਾਂ 'ਚ ਸਾਰੇ ਪਾਸੇ ਸ਼ੇਅਰ ਕਰ ਦਿਓ, ਕਹਿ ਦਿਓ ਸਾਡੇ ਭਰਾ ਦਾ ਗਾਣਾ ਆ ਗਿਆ, ਜਾਂ ਤੈਨੂੰ ਕਹਿਣ ਦੀ ਲੋੜ ਹੀ ਨਹੀਂ, ਬਣਾ ਹੋ ਗਈ ਸਾਰਿਆ ਨਹੀਂ ਕਰਨਾ ਮੇਰਾ, ਸਿੱਧੀ ਗੱਲ ਦੱਸ ਦੇ ਸਹੀ ਨਹੀਂ, ਕਿਉਂਕਿ ਮੈਂ ਬਹੁਤ ਟਾਈਮ ਬਾਅਦ ਆਇਆ,
ਜੇ ਮੇਰੇ ਤੋਂ ਪ੍ਰੈਂਕ ਕੀਤਾ ਅਜੇ ਕੋਈ ਪ੍ਰੈਂਕ ਨਹੀਂ ਹੈਗਾ ਇਹ ਅਜੇ ਮਤਲਬ ਮਤਲਬ ਕੱਲ ਪਰਸੋਂ ਨੂੰ ਕਰੂੰਗਾ ਇੱਕ ਦੇਖੀ ਜਾਂਦੇ ਹੋ ਯਾਰ ਬੰਦੇ ਦਾ ਉਹ ਪ੍ਰੈਂਕ ਨਹੀਂ ਬੋਲਦਾ ਕੋਕਰੋਚ ਵਾਲਾ ਗੰਦਾ ਆ ਦੱਸਣਾ ਨਹੀਂ ਹੈਗਾ ਯਾਰ ਇਹਨੂੰ ਕਿਹੜਾ ਪ੍ਰੈਂਕ ਕਰਨਾ ਆਪਾਂ ਕੋਈ ਨਹੀਂ ਇੱਕੋ ਦਮ ਹੀ ਸਡਨਲੀ ਕਰਾਂਗੇ ਠੀਕ ਆ ਅਤੇ ਬਾਕੀ ਬਾਈ ਸਡਨਲੀ ਪ੍ਰੈਂਕ ਸਡਨਲੀ ਪ੍ਰੈਂਕ ਹਾਂ ਇੱਕੋ ਦਮ ਹੀ ਅਚਾਨਕ ਹੀ ਕਰ ਦੇਣਾ ਬਾਈ ਅਚਾਨਕ ਆਪਾਂ ਹੀ ਲੱਗਣਾ ਜਿਵੇਂ ਤੈਨੂੰ ਹੋ ਸਕਦਾ ਹੁਣ ਦੋ ਮਿੰਟ ਬਾਅਦ ਹੋਣਾ ਹੋਵੇ ਤੇਰੇ ਨਾਲ ਪ੍ਰੈਂਕ ਆਤਾਂ ਨੇ ਮੂਡ ਜੇਣੇਗਾ ਜਦ ਕਰੇਗਾ ਚੱਪਲਾਂ ਹੀ ਖਾਏਗਾ ਬਾਈ ਕੱਲ੍ਹ ਜਦੋਂ ਆਪਾਂ ਹੈ ਨਾ ਵਲੋਗ ਬਣਾ ਰਹੇ ਸੀਗੇ ਯਾਮੇ ਵਾਲਾ ਅਤੇ ਬਾਈ ਉਹ ਨਾ ਵਿੱਚ ਹੀ ਰਹਿ ਗਿਆ ਕਿਉਂਕਿ ਆਪਾਂ ਬਾਅਦ 'ਚੋਂ ਲੇਜ਼ ਵਾਲਾ ਚੈਲੰਜ ਕਰਨ ਲੱਗ ਗਏ ਤੁਸੀਂ ਦੇਖ ਹੀ ਲਿਆ ਹੋਣਾ ਲੇਜ਼ ਵਾਲਾ ਚੈਲੰਜ ਅਤੇ ਮੈਂ ਅਪਲੋਡ ਕਰਤਾ ਹੋਇਆ ਆਪਣੇ ਯੂਟਿਊਬ ਚੈਨਲ 'ਤੇ ਤਾਂ ਕਰਕੇ ਹੁਣ ਮੈਂ ਦੁਬਾਰਾ ਅੱਜ ਉਹੀ ਜਿਹੜਾ ਕੱਲ੍ਹ ਵਲੋਗ ਮੈਂ ਸਵੇਰੇ ਸਟਾਰਟ ਕੀਤਾ ਸੀਗਾ ਹੈ ਨਾ ਨਾਨਕ ਸਾਹਿਬ ਜਾਣ ਲੱਗੇ ਉਹ ਦੁਬਾਰਾ ਹੁਣੇ ਚੈਟ ਕਰੂੰਗਾ ਦੇਖ ਲਓ ਬਾਈ ਇੱਕ ਦਿਨ ਦੇ ਵਿੱਚ ਦੋ ਦੋ ਵਲੋਗ ਬਣਾਉਣ ਲੱਗ ਗਿਆ ਹੁਣ ਮੈਂ ਅਤੇ ਬਾਕੀ ਹੈ ਹਾਂ ਪੂਰਾ ਮਤਲਬ ਅੱਜ ਹੋ ਰਿਹਾ ਵਾ ਕਿਉਂਕਿ ਕੱਲ੍ਹ ਕੋਈ ਹੋਰ ਬਣਾਉਣਾ ਸੀਗਾ ਸੋ ਹੁਣ ਆਪਾਂ ਦੇਖੋ ਬਾਈ ਯਾਮਾ ਚਲੋ ਬਈ ਕੱਲ੍ਹ ਅਤੇ ਉੱਡੀ ਉੱਪਰ ਮੈਂ ਸੱਪ ਸੁੱਪ ਆ ਗਿਆ ਕਿਤੇ ਕੋਈ ਅਤੇ ਬਾਈ ਯਾਮਾ ਤੁਸੀਂ ਦੱਸਿਓ ਕਿੱਦਾਂ ਲੱਗਿਆ ਕਮੈਂਟ ਕਰਕੇ ਬਾਕੀ ਹੁਣ ਅਸੀਂ ਆਏ ਸੀ ਬਾਹਰ ਖਾਣ ਪੀਣ ਲਈ ਠੀਕ ਆ ਹੁਣ ਏਕਮ ਨੂੰ ਪੁੱਛਦੇ ਹਾਂ ਏਕਮ ਕੀ ਖਾਈਏ ਬਈ ਬਈ ਗੱਲ ਸੁਣ ਇੱਕ ਨਾ ਫਰੂਟ ਸ਼ੇਕ ਹੁੰਦਾ ਇੰਨਾ ਕੁ ਸਵਾਦ ਹੁੰਦਾ ਨਾ ਫਰੂਟ ਸ਼ੇਕ ਉਹ ਪੀਂਦੇ ਮੈਂਗੋ ਸ਼ੇਕ ਪੀਂਦੇ ਆ ਮੈਂਗੋ ਸ਼ੇਕ ਫਰੂਟ ਸ਼ੇਕ ਪੱਕਾ ਥੋੜੀ ਨਾ ਪਤਾ ਕੀ ਸਵਾਦ ਹੋਊਗਾ ਕਿ ਦੂਜਾ ਹੋਊਗਾ ਮੈਂਗੋ ਸ਼ੇਕ ਪੀਂਦੇ ਆ ਮੈਨੂੰ ਪਤਾ ਸਵਾਦ ਹੁੰਦਾ ਯਾਰ ਤੂੰ ਛੋਟਾ ਕੀ ਤੁਸੀਂ ਤਾਂ ਪਾਣੀ ਨੂੰ ਕਹਿ ਦੋਗੇ ਸਵਾਦ ਹੁੰਦਾ ਉਹਦਾ ਬੇਟੇ ਭਾਈ ਦੇਖੋ ਕੀ ਕੀ ਪੀਣਾ ਤੂੰ ਕੀ ਪੀਣਾ ਵਾ ਮੈਂਗੋ ਸ਼ੇਕ ਮੈਂਗੋ ਸ਼ੇਕ ਯਾਰ ਪੀਨੇ ਤਾਂ ਰਹਿੰਦੇ ਆ ਉਹ ਕੀ ਪੀਣਾ ਵਾ ਯਾਰ ਮੈਂਗੋ ਸ਼ੇਕ ਪੀਨੇ ਆ ਯਾਰ ਫਰੂਟ ਸ਼ੇਕ ਪਿਆ ਕੇ ਲਿਆਉਣਾ ਤੈਨੂੰ ਬੜਾ ਸਵਾਦ ਹੁੰਦਾ ਮੈਂ ਪੀਣਾ ਹੀ ਨਹੀਂ ਜਾ ਮੇਰੇ ਮੈਂਗੋ ਸ਼ੇਕ ਪੀਣਾ ਭਰਾਵਾ ਕੋਈ ਨਵੀਂ ਚੀਜ਼ ਟਰਾਈ ਕਰ ਲਾ ਫਰੂਟ ਸ਼ੇਕ ਪੀਂਦਾ ਹਨਾ ਉਹ ਬੜਾ ਸਵਾਦ ਹੁੰਦਾ ਮੈਂਗੋ ਸ਼ੇਕ ਅਸੀਂ ਅੱਗੇ ਰੋਜ਼ ਹਫ਼ਤੇ ਬਾਅਦ ਪੀਂਦੇ ਹੀ ਰਹਿੰਦੇ ਹਫ਼ਤੇ ਕੁ ਬਾਅਦ ਹੀ ਹਨਾ ਸੋ ਫਰੂਟ ਸ਼ੇਕ ਆ ਜਿਹੜਾ ਕਦੇ ਪੀਤਾ ਨਹੀਂਗਾ ਤੂੰ ਨਵੀਂ ਚੀਜ਼ ਟਰਾਈ ਕਰ ਕਿਵੇਂ ਦੀ ਹੁੰਦੀ ਕਿਵੇਂ ਨਹੀਂ ਆਪਾਂ ਟੋਸ ਕਰ ਲਈਏ ਕੀ ਟੋਸ ਕਰ ਲਈਏ ਅੱਛਾ ਜਿਹਦਾ ਪਾਸਾ ਸਹੀ ਆ ਗਿਆ ਉਹ ਚੀਜ਼ ਪੀਊਗਾ ਹੈ ਮੇਰੀ ਗੱਲ ਸੁਣ ਲਾ ਜੇ ਆਇਆ ਮੇਰਾ ਵਾਲਾ ਪਾਸਾ ਸਹੀ ਠੀਕ ਆ ਜੇ ਮੇਰਾ ਪਾਸਾ ਸਹੀ ਆਇਆ ਤਾਂ ਦੋਨਾਂ ਨੇ ਫਰੂਟ ਸ਼ੇਕ ਹੀ ਪੀਣਾ ਤੂੰ ਮੈਂਗੋ ਸ਼ੇਕ ਨਹੀਂ ਪੀਣਾ ਠੀਕ ਆ ਜੇ ਤੇਰਾ ਸਹੀ ਆ ਗਿਆ ਫਿਰ ਦੋਨਾਂ ਨੇ ਮੈਂਗੋ ਸ਼ੇਕ ਹੀ ਪੀਣਾ ਠੀਕ ਆ ਬਾਕੀ ਦੇਖਦੇ ਆ ਵਾਹਿਗੁਰੂ ਮੇਰਾ ਉਹ ਸਹੀ ਆ ਜਾਵੇ ਬਸ ਫਰੂਟ ਸ਼ੇਕ ਪੀਣਾ ਪੈ ਜਾਵੇ ਕਿਉਂਕਿ ਮੇਰਾ ਉਹ ਬੜਾ ਦਿਲ ਕਰ ਰਿਹਾ ਪੀਣ ਦਾ ਦੇਖੋ ਕਿਵੇਂ ਭਾਈ ਦਾ ਚੱਲ ਫਿਰ ਕਰਦੇ ਟੋਸ ਮੇਰਾ ਹੈਗਾ ਵਾ ਡੱਬੀ ਵਾਲਾ ਪਾਸਾ ਠੀਕ ਆ ਤੇਰਾ ਸਾਫ਼ ਆ ਠੀਕ ਆ ਇੱਕ ਮਿੰਟ ਦਿਖਾ ਇੱਕ ਮਿੰਟ ਇੱਟ ਤੋਂ ਦਿਖਾ ਆਹ ਦੇਖੋ ਬਈ ਇੱਧਰ ਭਾਈ ਡੱਬੀ ਆ ਠੀਕ ਆ ਇਹਦੇ ਬਾਅਦ ਸਾਫ਼ ਆ ਅਤੇ ਚੱਲ ਸਿੱਟ ਫਿਰ ਇਹਨੂੰ ਹੁਣ ਸਾਫ਼ ਕੇ ਤਾਂ ਦੱਸਿਆ ਹੀ ਨਹੀਂ ਸੀਗਾ ਕਿਹਦਾ ਕਿਹੜਾ ਪਾਸਾ ਦੱਸਿਆ ਇੱਦਾਂ ਲੈ ਕੀ ਕਿਹਾ ਮੈਂ ਕੀ ਕਿਹਾ ਮੈਂ ਕੀ ਵੀਡੀਓ ਜੀ ਕਿਹਾ ਸੀਗਾ ਕਿ ਜਿੰਨਾ ਡੱਬੇ ਵਾਲਾ ਪਾਸਾ ਉਹ ਫਰੂਟ ਸ਼ੇਕ ਪੀਊਗਾ ਜਾਂ ਪਲੇਨ ਲੈ ਫਰੂਟ ਫਰੂਟ ਸ਼ੇਕ ਤਾਂ ਮੈਂ ਕਿਹਾ ਹੀ ਨਹੀਂ ਕੁਝ ਮੈਂ ਕਿਹਾ ਇਹ ਡੱਬੇ ਡੱਬੀਆਂ ਵਾਲਾ ਪਾਸਾ ਇੱਕ ਸਾਫ਼ ਪਾਸਾ ਇਦਾਂ ਕਿਹਾ ਸੀ ਤਾਂ ਮੈਂ ਕਿਹਾ ਹੀ ਨਹੀਂ ਝੂਠਾ ਓਏ ਤੂੰ ਚੱਲ ਭਰਾਵਾ ਚੱਲ ਦੁਬਾਰਾ ਆ ਸਾਫ਼ ਹੈਗਾ ਫਰੂਟ ਸ਼ੇਕ ਠੀਕ ਆ ਮੈਂ ਕਰਦਾ ਸਾਫ਼ ਖੜ ਜਾ ਸਾਫ਼ ਹੈਗਾ ਫਰੂਟ ਸ਼ੇਕ ਸਾਫ਼ ਡੱਬਾ ਮੈਂਗੋ ਡੱਬਾ ਮੈਂਗੋ ਠੀਕ ਆ ਚੱਲ ਸਾਫ਼ ਫਰੂਟ ਸ਼ੇਕ ਫਰੂਟ ਸ਼ੇਕ ਨਹੀਂ ਬਈ ਮੇਰਾ ਵੀ ਉਹ ਸੀਗਾ ਪਲੇਨ ਮੈਂ ਚਪੇੜ ਮਾਰੂ ਮੈਂ ਰਹਿ ਕਰੀ ਚੱਲ ਫਿਰ ਮੈਂ ਚੱਲਿਆ ਕਰੀ ਚੱਲ ਇਹ ਜਵਾਕ ਜੇ ਨਾਲ ਨਾ ਜਿੱਦ ਕੇ ਸਵਾਦ ਜਿਹਾ ਆਉਂਦਾ ਜ਼ਿੰਦਗੀ ਦਾ ਕੋ ਜਾ ਯਾਰ ਪਰੇ ਉਹ ਕੀ ਮੈਂਗੋ ਸ਼ੇਕ ਅੱਛਾ ਚੁੱਪ ਕਰਕੇ ਨਾ ਫਰੂਟ ਸ਼ੇਕ ਪੀਣਾ ਆਪਾਂ ਦੋ ਬਣਾ ਦਿਓ ਠੀਕ ਆ ਵੀਰੇ ਹੁਣ ਬਾਈ ਫਰੂਟ ਸ਼ੇਕ ਪੀਣਾ ਮੈਂ ਦੱਸਤੀ ਆ ਗੱਲ
ਹਾਂਜੀ ਬਾਬਾ ਜੀ ਹਾਂਜੀ ਹਾਂਜੀ ਕੀ ਉਹਦਾ ਭਰਾ ਵਾ ਵੀਰਾ ਭਰਾ ਵਾ ਜਿਹਨੂੰ ਕਹਿੰਦੇ ਸੀ ਪਿਛੋਕੜ ਪਿਛੋਕੜ ਆਹ ਚੱਕ ਵੀਕਮ ਇਹ ਆ ਫੜ ਪੀਣਾ ਪੈਣਾ ਤੂੰ ਆਪ ਕਹੇਗਾ ਭਰਾਵਾ ਵੀ ਵਧੀਆ ਵਾ ਤੂੰ ਸ਼ੁਕਰ ਕਰ ਤੂੰ ਕਹੇਗਾ ਵੀ ਸ਼ੁਕਰ ਆ ਮੈਂਗੋ ਸ਼ੇਕ ਨਹੀਂ ਪੀਤਾ ਬਈ ਆਈਸਕ੍ਰੀਮ ਨਾ ਖਾ ਗੱਲੀ ਦੱਸ ਠੀਕ ਆ ਤੂੰ ਤਾਂ ਐਂ ਕਹੇਗਾ ਹੁਣ ਜਿੰਨੇ ਇੰਨਾ ਪਹਿਲਾਂ ਜਿੱਦ ਕੀਤੀ ਹੋਵੇ ਮੈਨੂੰ ਤਾਂ ਯਾਰ ਬੜਾ ਸਵਾਦ ਲੱਗਦਾ ਮੈਂ ਇਹੀ ਪੀਂਦਾ ਹੁੰਦਾ ਸਵਾਦ ਮੰਨ ਗਿਆ ਨਾ ਹੁਣ ਬਾਈ ਜਿਹੜਾ ਸਵਾਦ ਬਾਈ ਐ ਰੇੜੀਆਂ ਤੇ ਬਹਿ ਕੇ ਖਾਣ ਪੀਣ ਦਾ ਨਾ ਹੋਰ ਕਿਤੇ ਨਹੀਂ ਆਉਂਦਾ ਕੋਈ ਰੈਸਟੋਰੈਂਟ ਜਿਹੜਾ ਮਰਜ਼ੀ ਵੱਡਾ ਹੋਵੇ ਹੈ ਨਾ ਇੱਦਾਂ ਵਾਲਾ ਨਜ਼ਾਰਾ ਹੁੰਦਾ ਹੈ ਨਾ ਦੇਖੋ ਬਾਈ ਬਹੁਤ ਕੁਛ ਪਾਇਆ ਹੁੰਦਾ ਇਹਦੇ 'ਚ ਕਾਜੂ ਬਦਾਮ ਆਈਸਕ੍ਰੀਮ ਹੋਰ ਕੀ ਹੁੰਦਾ ਦੁੱਧ ਹੋਰ ਪਤਾ ਨਹੀਂ ਕੀ ਪਾਇਆ ਹੁੰਦਾ ਜੇ ਪਤਾ ਹੁੰਦਾ ਸੀ ਘਰੇ ਬਣਾ ਲੈਣਾ ਸੀ ਦੱਸੋ ਕਿੱਦਾਂ ਦੀ ਲੱਗੀ ਵੀਡੀਓ ਜੇ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਆਪਾਂ ਮਿਲਦੇ ਹਾਂ ਅਗਲੀ ਘੈਂਟ ਜੀ ਵੀਡੀਓ ਦੇ ਨਾਲ ਥੈਂਕ ਯੂ ਸੋ ਮਚ